ਉਹ ਗੁਰੂਆ ਬੰਦੇ ਮਾਰਨੇ ਉਦੋਂ ਪਰਾਂ ਹੋ ਉਹ ਕੀ ਕਰਨ ਡਿਆ ਵਾ ਉਦੋਂ ਪਰਾਂ ਹੋ ਉਹ ਕੀ ਕਰਨ ਡਿਆ ਵਾ ਉਦੋਂ ਪਰਾਂ ਹੋ ਉਹ ਕੀ ਕਰਨ ਡਿਆ ਵਾ ਓਏ ਜਾ ਓਏ ਪਾਪੀਆ ਮੇਰਾ ਸੁਪਨਾ ਤੋੜਤਾ ਈ ਮਹਾ ਮੇਰੇ ਦੁਸ਼ਮਣ ਮੇਰੇ ਦਾਏ ਹੀ ਓ ਅਜੇ ਵੱਢਣ ਹੀ ਲੱਗਾ ਹਾਂ ਉਹਨਾਂ ਨੂੰ ਦੁਸ਼ਮਣ ਉਹ ਕਿਹੜੇ ਇੱਕ ਭਲਵਾਨ ਤੇ ਇੱਕ ਭਾਨਾ ਭਾਨੇ ਨੇ ਕੀ ਕਰਤਾ ਹੁਣ ਉਹ ਭਾਨੇ ਨੇ ਸਾਨੂੰ ਪੁਲਿਸ ਦੇ ਹੱਥੋਂ ਫਸਾਇਆ ਵਾ ਨਾਲੇ ਤਾਂ ਸਾਥੋਂ ਪੈਸੇ ਖਾਧੇ ਹੀ ਅਤੇ ਨਾਲੇ ਸਾਡੀ ਬੇਇੱਜ਼ਤੀ ਕਰਾਈ ਹੁਣ ਮੈਂ ਇਹਨਾਂ ਕੋਲ ਬਦਲਾ ਲੈਣਾ ਚਾਹੁੰਦਾ ਭਲਵਾਨ ਦਾ ਤਾਂ ਮੈਨੂੰ ਪਤਾ ਨਹੀਂ ਹੂੰ ਭਾਨੇ ਕੋਲ ਬਦਲਾ ਤੂੰ ਲੈ ਸਕਦਾ ਜੀ ਉਹ ਕਿਵੇਂ ਜਿਹੜਾ ਥਾਣੇਦਾਰ ਬਦਲ ਕੇ ਨਵਾਂ ਆਇਆ ਨਾ ਆਪਣੀ ਮਾਸੀ ਦਾ ਮੁੰਡਾ ਵਾ ਜੇ ਕਹਿੰਦਾ ਸਵੇਰੇ ਗੱਲ ਕਰਦੇ ਹਾਂ ਉਹ ਸਵੇਰੇ ਕੋਲ ਮਿਲਣਾ ਫਿਰ ਹੁਣੇ ਹੀ ਚੱਲੀਏ ਹੁਣੇ ਖਵਾਈਏ ਭਾਨੇ ਨੂੰ ਕਾਚਾ ਬਦਾਮ ਚੱਲ ਫਿਰ ਚੱਲ ਡਬਲ ਜ਼ੀਰੋ 420 ਆ ਲੈ ਠੀਕ ਹੈ ਜਨਾਬ ਮੈਂ ਚੱਲਦਾ ਫਿਰ ਵੀ ਕੋਈ ਜ਼ਰੂਰਤ ਪਵੇ ਨਾ ਤਾਂ ਕਾਂ ਹੱਥ ਸੁਣਾ ਵੀ ਘੱਲ ਦਿਓ ਇੱਕ ਮਿੰਟ ਤੋਂ ਪਹਿਲਾਂ ਇੱਥੇ ਹਾਜ਼ਰ ਆਊਂਗਾ ਠੀਕ ਹੈ ਭਾਨਿਆ ਮੈਂ ਨੰਬਰ ਤੇਰਾ ਸੇਵ ਕਰ ਲਿਆ ਦੇਵਾਂਗੇ ਤੈਨੂੰ ਸੇਵਾ ਦਾ ਮੌਕਾ ਠੀਕ ਹੈ ਸਤਿ ਸ਼੍ਰੀ ਅਕਾਲ ਸਰਦਾਰ ਸਾਹਿਬ ਸਤਿ ਸ਼੍ਰੀ ਅਕਾਲ ਓਏ ਆਹ ਠੱਗ ਜਿਹਾ ਪਹਿਲਾਂ ਹੀ ਫਿਰਦਾ ਇੱਥੇ ਇਹ ਚਲਾਣ ਅੱਜ ਹੀ ਪੇਸ਼ ਕਰ ਦਿਓ ਚੰਗਾ ਠੀਕ ਹੈ ਸਰ ਹਾਂ ਕੱਢ ਦਿਓ ਡਾਕ ਚਾਰਜ ਜੀ ਸਤਿ ਸ਼੍ਰੀ ਅਕਾਲ ਵੀਰ ਜੀ ਉਹ ਸਤਿ ਸ਼੍ਰੀ ਅਕਾਲ ਆ ਮਸੇਰਾ ਕੀ ਹਾਲ ਤੇਰੇ ਬਸ ਵਧੀਆ ਜੀ ਸਤਿ ਸ਼੍ਰੀ ਅਕਾਲ ਆਓ ਬੈਠੋ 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 ਆ ਜਾਓ ਹੋਰ ਸੁਣਾ ਠੀਕ ਠਾਕ ਸਾਰੇ ਵਧੀਆ ਜੀ ਤੁਸੀਂ ਸੁਣਾਓ ਵਧੀਆ ਬਸ ਮਾਸੀ ਮਾਸੜ ਦੇ ਕੀ ਹਾਲ ਬਸ ਵਧੀਆ ਵੀਰ ਜੀ ਤੁਸੀਂ ਸੁਣਾਓ ਜਨਾਬ ਸਾਡੇ ਪਿੰਡ ਵਾਲਾ ਭਾਨਾ ਕਿੱਧਰ ਆਇਆ ਹੈ ਆ ਜਿਹੜਾ ਹੁਣ ਮਿਲ ਕੇ ਗਿਆ ਹਾਂਜੀ ਹਾਂਜੀ ਉਹ ਕੋਈ ਨਹੀਂ ਵੈਸੇ ਮਿਲਣ ਆਇਆ ਸੀ ਕਹਿੰਦਾ ਸੀ ਮੈਂ ਪਿੰਡ ਦਾ ਮੋਤਬਾਰ ਬੰਦਾ ਕਦੇ ਕੋਈ ਕੰਮ ਕੁੰਮ ਹੋਇਆ ਦੱਸਿਓ ਮੋਤਬਾਰ ਜੀ ਸ਼ਿਕੂ ਦਾ 420 ਬੰਦਾ ਜੀ ਇਹਦੀ ਕਰੋਨਾ ਦੇ ਮਰੀਜ਼ ਨਹੀਂ ਦਹਿਸ਼ਤ ਆ ਲੁਕਦੇ ਫਿਰਦੇ ਲੋਕ ਇੱਥੋਂ ਇਹਦਾ ਤਾਂ ਕੰਮ ਹੈ ਜੀ ਮਹਾਤੜ ਬੰਦਿਆਂ ਨੂੰ ਫਸਾਉਣਾ ਅਤੇ ਤੁਹਾਡੇ ਵਰਗੇ ਅਫਸਰਾਂ ਕੋਲੋਂ ਹਲਾਲ ਕਰਾਉਣਾ ਅਤੇ ਪਾਪ ਸਾਰਾ ਤੁਹਾਨੂੰ ਲੱਗਣਾ ਜੀ ਇਹਦਾ ਤਾਂ ਤੋਰੀ ਫੁਲਕਾ ਹੀ ਇੱਦਾਂ ਚੱਲਦਾ ਜੀ ਐਵੇਂ ਨਹੀਂ ਸਾਰੀ ਦਿਹਾੜੀ ਹੁਰਲ ਹੁਰਲ ਕਰਦਾ ਫਿਰਦਾ ਬਿਜੂ ਜਿਹਾ ਅੱਛਾ ਐਡਾ ਮਾੜਾ ਬੰਦਾ ਹੈ ਮਾੜਾ ਜਨਾਬ ਅਜੇ ਤਾਂ ਮੈਨੂੰ ਦੱਸਣਾ ਹੀ ਨਹੀਂ ਆਉਣ ਡਿਆ ਜਿੰਨਾ ਮੈਂ ਤੁਹਾਨੂੰ ਦੱਸਿਆ ਨਾ ਉਹਨੂੰ ਤੁਸੀਂ 70 ਨਾਲ ਗੁਣਾ ਕਰ ਲਓ ਐਡਾ ਮਾੜਾ ਬੰਦਾ ਹੈ ਅੱਛਾ ਕੋਈ ਚੱਕਰ ਨਹੀਂ ਛੋਟੇ ਵੀਰ ਮੈਂ ਵੀ ਇਹੋ ਜਿਹੇ ਚੋਰ ਲਟੇਰਿਆਂ ਨੂੰ ਸਿੱਧਾ ਕਰਨੀ ਆਇਆ ਸਿੰਘ ਫਿਲਮ ਵੇਖੀਏ ਤੁਸੀਂ ਹਾਂਜੀ ਇਹ ਤਾਂ ਤੁਸੀਂ ਬਾਜੀਰਾਓ ਸਿੰਘ ਵੀ ਵੇਖਿਆ ਹੋਣਾ ਹਾਂਜੀ ਆਤਾ ਮਾਜੀ ਸਰਕਲੀ ਲੈ ਬਸ ਤੁਸੀਂ ਮੈਨੂੰ 70 ਨਾਲ ਹੀ ਗੁਣਾ ਕਰ ਲਓ ਫਿਰ ਮੈਂ ਬਣਦਾ ਜੀ ਇਹ ਜਦੋਂ ਵਰਦੀ ਪਾਈ ਸੀ ਨਾ ਮੈਂ ਵੀ ਉਦੋਂ ਇਹੀ ਸਹੁੰ ਚੱਕੀ ਸੀ ਵੀ ਇਸ ਤਰ੍ਹਾਂ ਦਾ ਕੋਈ ਵੀ ਮਾੜਾ ਬੰਦਾ ਮੈਂ ਆਪਦੇ ਇਲਾਕੇ 'ਚ ਰਹਿਣ ਨਹੀਂ ਦੇਣਾ ਸਾਰੇ ਅੰਦਰ ਧੁੰਨਣੇ ਤੁਸੀਂ ਬਸ ਇਹਦੇ ਖਿਲਾਫ਼ ਮੈਨੂੰ ਇੱਕ ਸਬੂਤ ਲਿਆ ਕੇ ਦਿਓ ਵੇਖਿਓ ਫਿਰ ਇਹਨੂੰ ਮੈਂ ਕਿਵੇਂ ਪੁੱਠਾ ਟਾਂਕੇ ਦੀ ਖੱਲ ਲਾਉਂਦਾ ਪਰੂਫਾਂ ਦੇ ਜਨਾਬ ਢੇਰ ਲਾ ਦਾਂਗੇ ਲੈ ਬਣ ਗਈ ਫਿਰ ਗੱਲ ਕੇ ਤੁਸੀਂ ਪਰੂਫ ਲੈ ਕੇ ਆਓ ਬਾਕੀ ਮੇਰੇ 'ਤੇ ਛੱਡ ਦਾ ਠੀਕ ਹੈ ਜਨਾਬ ਫਿਰ ਮੈਂ ਜਾਣਾ ਜਾਂ ਉਹਦਾ ਚੰਮ ਜਾਣਾ ਹੈ ਆ ਵੀ ਬਣ ਗਈ ਗੱਲ ਅਸੀਂ ਤੁਹਾਨੂੰ ਪਰੂਫ ਲਿਆ ਕੇ ਦਿੰਦੇ ਹਾਂ ਮਿਲਦੇ ਹਾਂ ਫਿਰ ਛੇਤੀ ਠੀਕ ਆ ਚੰਗਾ ਆਇਓ ਫਿਰ ਕਿਸੇ ਦਿਨ ਚੰਗਾ ਟਾਈਮ ਕੱਢ ਕੇ ਇਹ ਬੰਦਾ ਲਿਆਂਦਾ ਮੈਂ ਵਡਾਲੇ ਜੋਲ ਤੋਂ ਅੱਛਾ ਤੇ ਮਰਨ ਦੀ ਐਕਟਿੰਗ ਏਡੀ ਸੋਹਣੀ ਕਰਦਾ ਨਾ ਕਿ ਇਹਨੂੰ ਆਪਾਂ PGI ਵੀ ਲੈ ਜਾਈਏ ਤੇ ਕਹਿਣਗੇ ਬੰਦਾ ਨਹੀਂ ਗਾ ਅੱਛਾ ਬੰਦਾ ਕਾਹਦਾ ਫਿਰ ਤੇ ਭਾਨੇ ਦੀ ਮੌਤ ਹੀ ਆ ਤੇ ਪਰ ਹੁਣ ਤੁਸੀਂ ਇਹ ਦੱਸੋ ਉਹਨੂੰ ਘੇਰੀਏ ਕਿਹੜੀ ਗਲੀ 'ਚ ਉਹ ਤੂੰ ਪਾਗਲ ਆ ਪਿੰਡ 'ਚ ਨਹੀਂ ਘੇਰਨਾ ਆਪਾਂ ਘਰ ਘਰ ਤਾਂ ਕੈਮਰੇ ਲੱਗੇ ਛਦਈਆ ਪ੍ਰੂਫ ਦੇਣਾ ਹੀ ਉਹਨੂੰ ਘੇਰੀਏ ਆਪਾਂ ਪਿੰਡੋਂ ਬਾਹਰ ਪਰ ਪਿੰਡੋਂ ਬਾਹਰ ਕਿੱਥੇ ਉਹ ਜਾਂਦਾ ਆਪਣੀ ਮੋਟਰ 'ਤੇ 2 ਵਾਰ ਦਿਨ 'ਚ ਪਹਿਲੇ ਟਾਈਮ ਨਾਲ ਹੀ ਉਹਨੂੰ ਰਗੜ ਦਈਏ ਦੂਜੇ ਟਾਈਮ ਨਾਲ ਤੋਂ ਥਾਣੇ ਬੈਠਾ ਹੋਵੇ ਪਰ ਪਿੰਡੋਂ ਬਾਹਰ ਨਿੱਧਰੇ ਹੀ ਤਾਂ ਨਿੱਧਰੇ ਕਿ ਫਿਰ ਪਾਵਰਾਂ ਕੀ ਹੋਈਆਂ ਆਪਾਂ 3-4 ਜਾਣੇ ਆ ਰੌਲਾ ਰੱਪਾ ਪਾ ਕੇ ਆਪਾਂ ਉਹਦੀ ਵਾਹ ਜਾਣ ਦੇਣੀ ਆ ਆਪਾਂ ਲੈ ਨਾ ਖਿੱਚ ਤੂੰ ਉਹਨੂੰ ਥਾਣੇ ਅਤੇ ਉਹਨੂੰ ਆਪਾਂ ਦੇਣਾ ਉੱਥੇ ਰਗੜ ਠੀਕ ਹੈ ਕਰ ਲਏਗਾ ਨਾ ਆਪਾਂ ਪੂਰੇ ਨਜ਼ਾਰੇ ਬੰਨ੍ਹਾਂਗੇ ਤੇ ਬਸ ਠੀਕ ਹੈ ਫਿਰ ਤੁਸੀਂ ਇੱਦਾਂ ਕਰੋ ਮੇਰੀ ਕਰੋ ਤੁਸੀਂ ਪਿੰਡ ਦੇ ਬਾਹਰ ਵੇਟ 1 ਮਿੰਟ 'ਚ ਮੈਂ ਵੀ ਆ ਗਿਆ
ਲਾਵੀ ਨਾ ਤੇਰ ਤੇ ਹੀ ਗੇਮ ਸਾਰੀ ਨਾ ਨਾ ਆਪਾਂ ਤੇ ਫੱਟੇ ਚੱਕ ਦਾਂਗੇ ਹੈਲੋ ਇਧਰੋਂ ਤੇ ਨਿਕਲ ਆਇਆ ਜੇ ਤੇ ਮੈਂ ਵੀ ਇਹਦੇ ਮਗਰੇ ਆ ਗਿਆ ਜੇ ਬਸ ਅਸੀਂ ਵੀ ਤਿਆਰ ਹੀ ਆ ਤੇ ਲੋ ਜਾ ਠੀਕ ਤੇ ਮੈਂ ਤੈਨੂੰ ਉੱਥੋਂ ਲਈ ਠੀਕ ਹੈ ਮੈਂ ਤੈਨੂੰ ਇਸ਼ਾਰਾ ਕਰ ਦੂੰਗਾ ਠੀਕ कोई फायदा नहीं वीर बहुत लेट हो गए हुण लाश नूं थाने लैके जाना पैना वो इहनूं इंसाफ नहीं दिवाउणा वो तेरा भला जे तेरा करता है कम वो तेरा रवे कख ना तेरा भानिया रुक जा ओए सब समझ गया मैं की समझ गया वा कुछ नहीं होया इहनूं इहनूं पई आ मिर्गी एवें मिर्गी पई आ साडे सामने मोटरसाइकल वज के डिग्गा वा कड़म करके डिग्गा कड़ाची हो गया वा ये ते किते दा किते चल गया वा ओ बहुत ही दूर नहीं गया ए इहनूं मोड़ लिआउणे आ इहदा करना आपां देसी इलाज इहनूं संघाउणी आ जुत्ती ਇੰਨੇ ਹੋਏ ਨਾ 9x9 ਐਵੇਂ ਜੁੱਤੀ ਸੰਘਾਏਗਾ ਤੂੰ ਅਸੀਂ ਲਾਹ ਦੀ ਡਿਸਰਿਸਪੈਕਟ ਨਹੀਂ ਹੁੰਦੇ ਨੀ ਉਹ ਕਿਤੇ ਨਹੀਂ ਡਿਸਰਿਸਪੈਕਟ ਹੁੰਦੀ ਨਾ ਤੂੰ ਉਹਦੀ ਨਬਜ਼ ਚੈੱਕ ਕੀਤੀ ਨਾ ਤੂੰ ਉਹਦੇ ਸਾਹ ਵੇਖਿਆ ਤੂੰ ਤੇ ਉਹਨੂੰ ਉਦਾਂ ਹੀ ਲਾਸ਼ ਬਣਾਤਾ ਸੰਘਾ ਲੈਣ ਦਾ ਜੇ ਕਹਿੰਦਾ ਤੇ ਜੁੱਤੀ ਨਹੀਂ ਨਹੀਂ ਠੀਕ ਆ ਮੈਂ ਲਓ ਕਰੋ ਗੱਲ ਜੁੱਤੀ 5 ਫੁੱਟ ਦੂਰ ਸੀ ਤੇ ਉੱਠ ਕੇ ਖਲੋ ਗਿਆ ਜੇ ਇਹਨੂੰ ਸੰਘਾ ਦਿੰਦੇ ਨਾ ਇਹਦੇ ਪੁਰਾਣੇ ਦੁੱਖ ਦਲਿੱਦਰ ਵੀ ਕੱਟੇ ਜਾਣੇ ਮੈਂ ਕਹਿੰਦਾ ਫੜੋ ਇਹਨੂੰ ਸੰਘਾ ਹੀ ਦਈਏ ਸਾਰੀ ਉਮਰ ਇਹਦੇ ਲੱਗੇ ਕਰੋਨਾ ਨਾ ਆਊਗਾ ਨਹੀਂ ਨਹੀਂ ਹੁਣ ਮੈਂ ਠੀਕ ਆ ਫਿਰ ਵੀ ਕੋਈ ਕਸਰ ਲੱਗੇ ਨਾ ਤਾਂ ਦੱਸ ਦਿਓ ਜੁੱਤੀ ਹਾਜ਼ਰ ਆ ਮੇਰੀ ਢਾਡੇ ਲਈ ਉਹ ਤੂੰ ਤੇ ਲਾਸ਼ ਲਾਸ਼ ਕਰਦਾ ਸੀ ਆਹ ਤੇ ਇੱਕ ਮਿੰਟ 'ਚ ਉੱਠ ਖਲੋਤਾ ਇਹ ਕੋਈ ਕਰਾਮਾਤ ਹੀ ਹੋਈ ਆ ਵੀਰ ਜੀ ਟੁੱਟੀ ਗੰਢੀ ਉਹਨੇ ਹੈ ਨਹੀਂ ਸੀ ਉੱਦਾਂ ਵਿੱਚ ਇਹ ਉਹ ਕੱਖ ਨਹੀਂ ਹੋਇਆ ਇਹਨੂੰ ਨਾਲੇ ਸਾਰੀ ਗੱਲ ਸਮਝ ਗਿਆ ਮੈਂ ਢਾਡੀ ਕੀ ਤੁਸੀਂ ਭਾਨੇ ਨੂੰ ਫਸਾਉਣ ਨੂੰ ਫਿਰਦੇ ਆ ਉਹ ਜਾ ਬਾਬਾ ਬਦਨਾਮ ਨਾ ਕਰ ਭਾਨਾ ਨਾ ਠੁੱਸ ਪਟਾਕਿਆਂ ਨਾਲ ਨਹੀਂ ਫਸਣਾ ਭਾਨੇ ਨੂੰ ਇੱਕੋ ਬੰਦਾ ਫਸਾ ਸਕਦਾ ਜਿਹੜਾ ਉਹਦੀਆਂ ਸਾਰੀਆਂ ਕਾਲੀਆਂ ਕਰਤੂਤਾਂ ਨੂੰ ਜਾਣਦਾ ਉਹ ਕੌਣ ਆ ਉੱਚੇ ਪਿੰਡ ਦਾ ਜੈਲਦਾਰ ਬਖਤਾਵਰ ਜੰਗ ਉਹ ਪਹਾੜ ਜਿੱਡਾ ਜਿਗਰਾ ਆ ਬੰਦੇ ਦਾ ਜਿਹੜੀ ਇੱਕ ਵਾਰੀ ਜ਼ਬਾਨ ਤੋਂ ਗੱਲ ਕਰ ਲੈਂਦਾ ਨਾ ਸੂਰ ਦੇ ਇੱਧਰੋਂ ਉੱਧਰ ਹੋਜੂ ਪਰ ਉਹ ਜ਼ਬਾਨੋਂ ਨਹੀਂ ਮੁੱਕਰਦਾ ਇਸ ਵੇਲੇ ਭਾਨੇ ਦਾ ਸਭ ਤੋਂ ਵੱਡਾ ਦੁਸ਼ਮਣ ਉਹੀ ਆ ਅਤੇ ਜੇ ਕਿਤੇ ਉਹਨੇ ਤੁਹਾਡੀ ਬਾਂਹ ਫੜਦੀ ਨਾ ਫਿਰ ਤਾਂ ਰੱਬ ਵੀ ਚਾਹੇ ਤਾਂ ਭਾਨੇ ਨੂੰ ਬਚਾ ਨਹੀਂ ਸਕਦਾ ਪਰ ਉਹ ਮਿਲੂਗਾ ਕਿੱਥੇ ਉਹ ਜ਼ਿਆਦਾਤਰ ਮੋਟਰ 'ਤੇ ਹੁੰਦਾ ਆ ਮਿਹਰਬਾਨੀ ਤੇਰੀ ਯਾਰ ਪਰ ਇਹ ਗੱਲ ਕਿਸੇ ਨੂੰ ਦੱਸੀ ਨਾ ਉਹ ਜਾਓ ਜਾਓ ਮੌਜਾਂ ਕਰੋ ਮੈਂ ਨਹੀਂ ਦੱਸਦਾ ਉਹ ਤੂੰ ਤਾਂ ਨਾ ਇਹ ਮਰਨ ਦੀ ਐਕਟਿੰਗ ਬੜੀ ਵਧੀਆ ਕਰਦਾ ਵਾ ਅਸੀਂ PGI ਵਾਲੇ ਵੀ ਜਵਾਬ ਦੇ ਦੇਣਗੇ ਇਹਨੇ ਤਾਂ ਇੱਕ ਮਿੰਟ ਨਹੀਂ ਕੱਢਿਆ ਜੁੱਤੀ ਵੇਖੀ ਉਹਦੀ ਜੇ ਉਹ ਸੰਘਾ ਜਾਂਦਾ ਨਾ ਮੈਂ ਸੱਚੀ ਕੋਮਾ ਚੱਲ ਜਾਣਾ ਸੀ ਮੈਂ ਨਹੀਂ ਕਰਦਾ ਇਹੋ ਜਿਹੇ ਪੁੱਠੇ ਕੰਮ ਮੈਨੂੰ ਪਿੰਡ ਛੱਡ ਗਿਆ ਅੱਡੀਆਂ ਨੂੰ ਥੁੱਕ ਲਾ ਕੇ ਤਾਂ ਨਹਿਰੇ ਨਹਿਰੀ ਹੋ ਜਾ ਜਿੰਨੀ ਛੇਤੀ ਮੇਰੀ ਨਜ਼ਰਾਂ ਤੋਂ ਦੂਰ ਹੋ ਜਾਏਗਾ ਉਨਾ ਹੀ ਚੰਗਾ ਹੀ ਤਿਰਲੀ ਉਹਦੇ ਕੋਲ ਤਾਂ ਵੱਜ ਗਿਆ ਮੇਰੇ ਕੋਲ ਨਹੀਂ ਉਹ ਵੱਜਦਾ ਜਾ ਜਾ ਗੁੱਡੀਆਂ ਗੱਡੀਆਂ ਲੁੱਟ ਜਾ ਕੇ ਬਾਬੂ ਜੀ ਠੀਕ ਹੈ ਜੀ ਬਖਤਾਵਰ ਦੀ ਬੰਬੀ ਕਿੱਥੇ ਕੁ ਜੀ ਉਹ ਸਾਹਮਣੇ ਜੀ ਉੱਥੇ ਹੀ ਹੋਣਾ ਜੀ ਮਿਹਰਬਾਨੀ ਜੀ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਕਿੱਧਰ ਆਏ ਜੀ ਅਸੀਂ ਜੀ ਆਏ ਹਾਂ ਪਿੰਡ ਢਪਈਆਂ ਤੋਂ ਤੁਸੀਂ ਭਾਨੇ ਬਾਰੇ ਤਾਂ ਜਾਣਦੇ ਹੀ ਹੋਣੇ ਆ ਬਸ ਉਹਨੂੰ ਹੀ ਲੂਣ ਦੇਣ ਆਏ ਹਾਂ ਲੂਣ ਲਿਆਂਦਾ ਜੀ ਨਾਲ ਉਹ ਲੂਣ ਨਹੀਂ ਦੂਜਾ ਲੂਣ ਪਾਕਿਸਤਾਨੀ ਨਹੀਂ ਨਹੀਂ ਉਹ ਲੂਣ ਨਹੀਂ ਜਿਹੜਾ ਲੂਣ ਨਹੀਂ ਹੁੰਦਾ ਮੱਤ ਦੇਣ ਵਾਲਾ ਸਿੱਧਿਆਂ ਕਰਨ ਆਏ ਉਹਨੂੰ ਹੀ ਯਾਰ ਬਾਜ਼ਾਰ ਤਾਂ ਨਾ ਪਈ ਜਾ ਖੁੱਲ੍ਹ ਕੇ ਦੱਸ ਉਹ ਲੂਣ ਨਹੀਂ ਦੂਜਾ ਲੂਣ ਜਿਹੜਾ ਮੱਤ ਦੇਣ ਵਾਲਾ ਨਹੀਂ ਹੁੰਦਾ ਸਿੱਧਾ ਕਰਨ ਆਏ ਉਹਨੂੰ ਯਾਰ ਤੈਨੂੰ ਖੁੱਲ੍ਹਣ ਨੂੰ ਨਹੀਂ ਕਿਹਾ ਗੱਲ ਖੁੱਲ੍ਹ ਕੇ ਦੱਸ ਗੱਲ ਇਹ ਜੀ ਕਿ ਭਾਨੇ ਨੇ ਸਾਨੂੰ ਪੁਲਿਸ ਕੋਲ ਫਸਾਇਆ ਨਾਲੇ ਸਾਥੋਂ ਪੈਸੇ ਖਾਧੇ ਆ ਅਤੇ ਨਾਲੇ ਸਾਡੀ ਬੇਇੱਜ਼ਤੀ ਕਰਾਈ ਆ ਬਸ ਉਹਦੇ ਕੋਲ ਬਦਲਾ ਲੈਣ ਆਏ ਹਾਂ ਅਤੇ ਤੁਹਾਡੇ ਕੋਲ ਮਦਦ ਲੈਣ ਆਏ ਹਾਂ ਭਾਨਾ
बचपन का यार सी मेरा, कट्ठिया रोटी खानी, कट्ठिया खेडना, कट्ठिया स्कूले जाना। फिर वो मास्टर का खबरी बन गया तो बच्चों को कुट पौनी शुरू करती। मैनू मगरों लड्डू लड्डू आते जे, उठो दो जने दवा तुम लड्डू का स्वाद, उठो उठो बड़ो मुरके। वड्डा होया तो पुलिस का खबरी बन गया, फिर लोगों फसाना शुरू करता। मैं रोकण की कोशिश की, उन्हें मैनू फसाता क्योंकि वो सरकारी दरबारे चलती सी, 5 लाख रुपया दे के छुट्टा मैं। हुण तुहानू चिंता करन दी लोड़ नहीं आ वीर जी, हुण जिन्नी भाने की सरकारी दरबारे चलती है ना उहनू 70 ना गुणा कर लो उन्नी साडी चलदी आ। सानू कानून की पूरी शह आ, ये समझ लो कि सानू भेजा ही कानून ने हाँ कि भाने खिलाफ़ एक प्रूफ लैके आओ, वेख्यो किद्दां इहदी बाकी जिंदगी जेल च लंघदी। बस फिर मैनू भी एक मौके की लोड़ सी कि मैनू एक मौका मिले तो मैं भाने को बदला लै सकां। मैं दसूँ पुलिस नूं इहदियां सारियां करतूतां, बई अल्टो गड्डी ते मोटरसाइकिल दोवें चोरी दी ऐदको। बस फिर वीर जी बहाना नहीं बचदा, पर एक गल जी सानू धोखा ना दे जिओ, जबान ते रहो। मेरी जबान बारे पता करना ना ते लागे बने दे 20 पिंडां को जाके पता करो, उत्थों दा हरेक बंदा इह गल कहिंदा कि साडी जबान बख्तौरे दी जबान। जे मेरी जबान उन्हें वढ भी दित्ती ना ते वढी हुई जबान भी तुहाडे हक च भुगतूगी। अणख सुनी जे कदी? हाँ जी हाँ जी। ਵਖਾਵਾਂਗੇ ਵੀ, ਕੁੱਟ ਕੁੱਟ ਕੇ ਦਮੂਸਿਆਂ ਨੇ ਅਣਖ ਭਰੀ ਆ ਮੇਰੇ 'ਚ, ਉਤਲੇ ਲੈਵਲ ਦਾ ਜ਼ਮੀਰ ਆ ਮੇਰਾ। ਲੈ ਲੱਗਦਾ ਟਿਕਾਣੇ ਪਹੁੰਚ ਗਏ ਆਪਾਂ ਭਾਈ ਨਾਲ, ਗੱਲਬਾਤ ਹੀ ਬਹੁਤ ਆ। ਕੋਈ ਨਹੀਂ, ਅਸੀਂ ਵੀ ਤੁਹਾਨੂੰ ਦੱਸਦੇ ਹਾਂ ਆਪਣੀਆਂ ਪਾਵਰਾਂ, ਮਿਲਦੇ ਆਪਾਂ। ਠੀਕ ਹੈ ਮੁੰਡਿਓ, ਠੀਕ ਹੈ ਜੀ, ਸਤਿ ਸ਼੍ਰੀ ਅਕਾਲ। ਇਹ ਰੋਲੂ ਭਾਨੇ ਦੀ ਕੁੱਤੀ, ਸਹੀ ਗੱਲ ਆ, ਮਿਲਦੇ ਹੁਣ ਇਹਨੂੰ। ਹਾਂ ਭਾਨੇ, SHO ਕਾਲਗੜ੍ਹ ਬੋਲਦਾ। ਵੇਖ ਕਾਂ ਤਾਂ ਮੈਨੂੰ ਲੱਭਾ ਨਹੀਂ ਸੁਣਾ ਦੇਣਾ, ਇਸੇ ਕਰਕੇ ਤੈਨੂੰ ਫੋਨ ਲਾਇਆ। 1 ਮਿੰਟ ਤੋਂ ਪਹਿਲਾਂ ਥਾਣੇ 'ਚ ਹਾਜ਼ਰ ਹੋ ਜਾਓ। ਜੀ ਜਨਾਬ। ਉਹ ਮਾਮਾ ਫੋਨ ਤਾਂ ਕੱਟਣ ਦੇਣਾ ਸੀ, ਕਿਤੇ ਚਿਰਾਗ ਵਾਲਾ ਜਿੰਨ ਤੂੰ ਤਾਂ ਨਹੀਂ? ਹੁਕਮ ਜਨਾਬ। ਹੁਕਮ ਨਹੀਂ, ਤੇਰੇ ਖਿਲਾਫ਼ ਸ਼ਿਕਾਇਤ ਆਈ ਹੈ ਚੋਰੀ ਦੀ, ਅਤੇ ਮੇਰੇ ਕੋਲ ਗਵਾਹ ਵੀ ਹੈਗੇ। ਹਾਂਜੀ ਜਨਾਬ, ਇਹਨੇ ਮੇਰੇ ਸਾਹਮਣੇ ਚੋਰੀ ਕੀਤੀ ਹੈ ਜੀ। ਇਹਦੇ ਕੋਲ ਗੱਡੀ ਵੀ ਚੋਰੀ ਦੀ ਆ, ਮੋਟਰਸਾਈਕਲ ਵੀ ਚੋਰੀ ਦਾ। ਜਨਾਬ ਇਹ ਕੋਰਾ ਝੂਠ ਆ। ਨਾ ਹੁਣ ਤੂੰ ਪੁਲਿਸ ਨੂੰ ਦੱਸੇਗਾ ਵੀ ਝੂਠ ਕੀ ਹੈ ਅਤੇ ਸੱਚ ਕੀ ਹੈ, ਜਾ ਕੇ ਮੋਟਰਸਾਈਕਲ ਕਾਗਜ਼ ਲੈ ਗਿਆ। ਜਨਾਬ ਕੋਈ ਵਿਚਲਾ ਹੱਲ ਕੱਢ ਗਈ। ਉਹ ਤੂੰ ਪੁਲਿਸ ਨੂੰ ਰਿਸ਼ਵਤ ਦੇਣ ਦੀ ਕੋਸ਼ਿਸ਼ ਕਰ ਰਿਹਾ, ਇਹਦਾ ਤੇਰੇ 'ਤੇ ਕੇਸ ਵੱਖਰਾ ਪਾਵਾਂਗੇ। ਮੋਟਰਸਾਈਕਲ ਚਾਬੀ ਫੜਾ, ਚਾਬੀ ਫੜਾ। ਜਨਾਬ ਇਹ ਬੰਦਾ ਆਪਣੇ ਪਿੰਡ ਦਾ ਆ, ਆਪਾਂ ਇਹਦੇ ਨਾਲ ਧੱਕਾ ਨਹੀਂ ਹੋਣ ਦੇਣਾ। ਰੁਪਈਆ 20,000 ਹੋਰ ਦਵਾ ਦੇ ਅਤੇ ਛੱਡ ਦਿੰਦੇ। ਉਹ ਨਹੀਂ ਜਨਾਬ, 20,000 ਰੁਪਈਆ ਤਾਂ ਬਹੁਤ ਜ਼ਿਆਦਾ ਧੱਕਾ ਹੋ ਜਾਣਾ ਜੇ, ਕੋਈ ਸਾਡਾ ਵੀ ਇਤਮਾਨ ਕਰੋ ਨਾ। ਰੁਪਈਆ 19,500। 50 ਹੋਰ ਘਟਾ ਲੈਂਦਾ ਨਾ ਅਤੇ ਮੌਜਾਂ ਹੀ ਲੱਗ ਜਾਣੀਆਂ। ਅੱਛਾ ਵੀ ਦਿਓ 1 ਮਿੰਟ, ਆਪਾਂ ਇਹਨੂੰ ਛੱਲਾ ਦੇ ਦਈਏ। ਛੱਲਾ ਮੈਨੂੰ ਇਹਦਾ ਲੱਗਦਾ ਕੀ ਪਤਾ ਕਿੰਨੀ ਕੁ ਰੀਝ ਨਾਲ ਲਿਆ ਅਗਲੇ ਨੇ। ਫੜ ਓਏ ਉਂਗਲ 'ਚ ਪਾ ਕੇ ਤਾਂ ਘੁਮਾਈ ਜਾ। ਚੱਲ ਬਹਿ, ਤੇਰੀ ਤਾਂ ਮੈਂ ਕਰਾਵਾਂ, ਬਹਿ ਜਾ ਬਹਿ ਜਾ। ਉਹ ਗੁਲਸ਼ਨ ਜੀ ਜਨਾਬ, ਇੱਧਰ ਜੀ ਜਨਾਬ। ਇਹ ਤਾਂ ਚੋਰੀ, ਹੇਰਾ ਫੇਰੀ, ਗੁੰਡਾਗਰਦੀ ਅਤੇ ਰਿਸ਼ਵਤ ਦੇਣਦੇ, ਜਿੰਨੇ ਵੀ ਕੇਸ ਬਣਦੇ ਆ ਸਾਰੇ ਇੱਥੇ ਠੋਕ। ਇਹਨੂੰ ਵੀ ਤਾਂ ਪਤਾ ਲੱਗਿਆ ਵੀ ਤਾਂ ਇਮਾਨਦਾਰ ਅਫਸਰ ਨਾਲ ਵਾਹ ਪਿਆ। ਸਿਆਣਿਆਂ ਨੇ ਐਵੇਂ ਨਹੀਂ ਕਿਹਾ, 100 ਦਿਨ ਚੋਰ ਦਾ ਅਤੇ 1 ਦਿਨ ਸਾਧ ਦਾ, 13 ਤਾਂ ਸਾਧ ਵਾਲਾ ਦਿਨ ਆ ਗਿਆ। ਮੋਟਰਸਾਈਕਲ ਜ਼ਬਤ ਕਰੋ ਇਹਦਾ ਅਤੇ ਘਰੋਂ ਜਾ ਕੇ ਇਹਦੀ ਕਾਰ ਵੀ ਲੈ ਕੇ ਆਓ। ਚਲੋ ਠੀਕ ਹੈ ਜਨਾਬ। ਜਨਾਬ ਰੋਟੀ ਲੱਗ ਗਈ, ਖਾ ਲਓ ਆ ਕੇ। ਉਹ ਅੱਜ ਮੇਰੇ ਭਰਾ ਆਏ ਆ, ਅੱਜ ਅਸੀਂ ਇਕੱਠੇ ਰੋਟੀ ਖਾਵਾਂਗੇ। ਤੂੰ ਰੋਟੀ ਇੱਥੇ ਲੈ ਕੇ ਆ, ਮੈਂ ਹੱਥ ਧੋ ਕੇ ਆਉਣਾ। ਠੀਕ ਹੈ ਜਨਾਬ। ਖਾਣੀ ਤੂੰ ਵੀ ਰੋਟੀ ਓਏ, ਖਾ ਲਾ ਮੁੜ ਕੇ ਤੇ ਤੂੰ ਜੇਲ੍ਹ ਦੀਆਂ ਹੀ ਖਾਣੀਆਂ। A few moments later. ਆ ਜਨਾਬ ਰੋਟੀ ਲੱਗੀ ਜੇ, ਆ ਜਾਓ। ਉਹ ਇਹਨਾਂ ਦੀ ਵੀ ਰੋਟੀ ਰਾਟੀ ਲਿਆਓ।
और पाल इधर। हाँ जी जनाब। यार दाल बनाई है क्या गोलगप्पिया की कांजी? वो दाल सब्जी तो चजदी बना लिया करो यार, इस तरह की दाल खा के तो मैं बन गया बाजीराव, तो ही मेरी बाजी लवाओगे। ओ जनाब मैं नहीं मंगाई है, मुंशी ने मंगाई है। मुंशी ने पता नहीं, तू जा बाकी रोटी रोटी प्रबंध कर। ओ गुलशन जी जनाब। ओ यार आया गया तो वेख लिया करो, आ को दाल है। जनाब इधर आए माड़ा जा, गल करनी तो कोई। मैंने ख्याल खुंबा करेगा, अरे तुम खुंबा खा लेने ना। हाँ जी हाँ जी। बस ठीक है फिर, मैं एक मिनट गल करके आया, तुम रेडी हो। कोई नहीं कोई नहीं। हाँ दस। दसना की है जनाब, हुण तां इदां दी दाल ही खानी पऊ, तुसीं तां बंदा ही गलत फड़ लिया जनाब। ओ यार बंदे दा दाल नाल की संबंध आ? ओ बहुत गूढ़ा संबंध आ जनाब। वो इस बंदे ने पिछले साल नूं चार मंजिला कोठी पवा के दित्ती है, ते नाले शहर च चोटी दा प्लाट दवाया, ते इक तुहाडे रिश्तेदार आ जांदे मलंग जे हथ लमकाउंदे, ओ इह तां जनाब कदे केलियां दी दर्जन नहीं लिया साडे लई। ते इस बंदे करके जनाब थाने च हर दूजे दिन मुर्गा रिजदा सी ते चौथे दिन बकरा। ਤੁਸੀਂ ਤਾਂ ਸਾਨੂੰ ਵੀ ਲੈ ਡੁੱਬੇ ਜਨਾਬ, ਆ ਬਿਮਾਰਾਂ ਵਾਲੀ ਦਾਲ ਖਵਾ ਖਵਾ। ਅੱਛਾ ਤੇ ਮਸਲਾ ਸਿਹਤ ਨਾਲ ਜੁੜਿਆ, ਸਿਹਤ ਦੇ ਮਾਮਲੇ 'ਚ ਮੈਂ ਕੋਈ ਸਮਝੌਤਾ ਨਹੀਂ ਕਰਨਾ। ਦੱਸ ਫਿਰ ਕਰਨਾ ਕੀ ਹੈ? ਕਰਨਾ ਕੀ ਹੈ ਜਨਾਬ, ਅੱਧਾ ਘੰਟਾ ਦੇ ਦਿਓ ਮੈਨੂੰ, ਵੇਖੋ ਫਿਰ ਸ਼ਾਮ ਨੂੰ ਬੱਕਰੇ ਦੀਆਂ ਸੀਟੀਆਂ ਵੱਜਦੀਆਂ। ਵੇਖੀ ਯਾਰ ਕਿਤੇ ਬੱਕਰੇ ਦੀਆਂ ਸੀਟੀਆਂ ਦੇ ਚੱਕਰ 'ਚ ਇਹਨਾਂ ਦੀਆਂ ਚੀਕਾਂ ਨਾ ਜ਼ਿਆਦਾ ਪਵਾ ਦੀ। ਮੇਰੀ ਮਾਸੀ ਦਾ ਮੁੰਡਾ ਆ, ਸ਼ਾਮ ਤੱਕ ਇਹਨਾਂ ਵੇ ਲਾਮਾ ਆ ਜੇ ਮੈਨੂੰ। ਉਹ ਬੇਫਿਕਰ ਰਹੋ ਜਨਾਬ, ਕੁਛ ਨਹੀਂ ਹੁੰਦਾ। ਚੱਲ ਫਿਰ ਪਾ ਦੇ ਕਾਰਵਾਈ। ਓ ਹਰਪਾਲ ਇੱਧਰ ਜੀ ਜਨਾਬ। ਆ ਲੈ ਜਾ ਯਾਰ, ਲਓ ਬਈ ਧਰਤੀਆਂ ਮੁੰਸ਼ੀ ਜੀ ਨੇ ਖੁੰਬਾ। ਬਸ 10-15 ਮਿੰਟ ਲੱਗਣਗੇ, ਉਹਨਾਂ ਚਿਰ ਆਪਾਂ ਗੱਲਾਂ ਬਾਤਾਂ ਮਾਰਦੇ ਹੈ। ਇੱਥੇ ਹੀ ਹਾਂ ਜਨਾਬ, ਅਸੀਂ ਕਿੱਥੇ ਜਾਣਾ, ਖੁੰਬਾਂ ਖਾ ਕੇ ਜਾਵਾਂਗੇ, ਇਹਦੀ ਖੁੰਬ ਠਪਾ ਕੇ ਜਾਵਾਂਗੇ। ਜਨਾਬ ਆ ਗਵਾਹ ਦੇ ਬਿਆਨ ਕਰ ਲਈਏ ਦਰਜ ਜੀ ਅੰਦਰ ਵਾਲੇ ਰਜਿਸਟਰ 'ਚ? ਹਾਂ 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 ਚਲੋ ਆਓ ਜੀ, ਜਾਓ ਆ ਗਿਆ ਉਹ ਕਾਰਵਾਈ ਜ਼ਰੂਰੀ ਹੈ, ਫਿਰ ਕਾਗਜ਼ੀ ਕਾਰਵਾਈ ਵੀ ਕਰਨੀ ਪੈਂਦੀ ਹੈ। ਨਹੀਂ ਨਹੀਂ ਜੀ ਜ਼ਰੂਰੀ ਜ਼ਰੂਰੀ ਕਿ ਪ੍ਰੂਫਾਂ ਦੇ ਨਾਲ ਹੀ ਬੰਦਾ ਮਾਰੋ। ਹਾਂ ਬਿਆਨ ਨੋਟ ਕਰਨੇ ਪੈਂਦੇ ਹੈ ਨਾ। ਓ ਕੋਈ ਨਹੀਂ ਕੋਈ ਨਹੀਂ, ਮੇਰਾ ਖਿਆਲ ਬਿਆਨ ਵਾਲਾ ਰਜਿਸਟਰ ਡਿੱਗ ਪਿਆ ਮੁਨਸ਼ੀ ਤਾਂ। ਹੋਰ ਸੁਣਾਓ? ਬਸ ਵਧੀਆ ਜੀ। ਹਾਂ ਠੀਕ ਠਾਕ। ਹਾਂ ਕੰਮ ਕੁੰਮ ਚੱਲਣ ਡਿਆ ਹੁਣ? ਹਾਂ ਉਹ ਬਿਆਨ ਲਿਖਦਾ ਨਾ ਕਈ ਵਾਰੀ ਰਜਿਸਟਰ ਹੱਥੋਂ ਜਾ ਪੈਂਦਾ ਥੱਲੇ, ਉਹਦੀਆਂ ਆਵਾਜ਼ਾਂ ਉਹ ਜਾਉਂਦੀਆਂ ਨੇ, ਕੋਈ ਘਬਰਾਉਣ ਦੀ ਲੋੜ ਨਹੀਂ। ਹਾਂ ਵੀ ਗੁਲਸ਼ਨ ਹੋ ਗਏ ਸਹੀ ਸਹੀ ਬਿਆਨ ਨੋਟ? ਹਾਂ ਜੀ ਜਨਾਬ ਹੋ ਗਏ ਜੀ। ਬਹਿ ਜਾਓ ਬਹਿ ਜਾਓ, ਹੁਣ ਤੁਹਾਡੇ ਬਾਹਰਲੇ ਰਜਿਸਟਰ ਦੇ ਵੀ ਬਿਆਨ ਨੋਟ ਕਰਦੇ। ਬਸ ਬੈਠੇ ਜਨਾਬ, ਬੈਠੇ ਹੀ ਗਏ ਹੋਣੇ, ਹੁਣ ਜੀ ਜੀ ਨਹੀਂ ਕਰਨ ਡਿਆ ਬਹਿਣ ਨੂੰ, ਇੱਦਾਂ ਖਲੋਤੇ ਖਲੋਤੇ ਹੀ ਕਰ ਲਓ ਜੀ ਬਿਆਨ। ਅੱਛਾ ਚਲੋ ਲਿਖਾਓ ਫਿਰ। ਇਹ ਭਾਨਾ ਗਿਆ ਵਾ ਗੱਡੀ ਦੇ ਕੋਲ, ਅਤੇ ਇਹਨੇ ਜਾ ਕੇ ਚਾਬੀ ਲਾਈ ਆ, ਫਿਰ ਚਾਬੀ ਲਾਈ ਆ, ਫਿਰ ਲਈ ਆ ਤੇ ਗੱਡੀ ਲੈ ਗਿਆ, ਤੇ ਜਾ ਕੇ ਆਪਣੀ ਕੁੜੀ ਨੂੰ ਦੇਤੀ ਹੈ ਗੱਡੀ, ਤੇ ਕੁੜੀ ਨੇ ਜਿੱਦਾਂ ਹੀ ਖੇਡਣਾ ਸ਼ੁਰੂ ਕੀਤਾ ਹੈ ਜੀ, ਤੇ ਗੱਡੀ ਦੀਆਂ ਲਾਈਟਾਂ ਜਗ ਪਈਆਂ, ਉਹ ਦੁਕਾਨਦਾਰ ਆਇਆ ਫਿਰ ਇਹਦੇ ਕੋਲ, ਤੇ ਇਹਨਾਂ ਦੀ ਆਪਸੀ ਕੋਈ ਬਹਿਸ ਬਾਜੀ ਹੋਈ ਹੈ ਜੀ, ਮੈਂ ਤੇ ਫਿਰ ਚੱਲ ਗਿਆ, ਮੈਨੂੰ ਤੇ ਇੰਨਾ ਕੁ ਪਤਾ ਜੀ। ਜਨਾਬ ਉਹ ਮੇਲੇ 'ਚ ਮਾੜੀ ਜਿਹੀ ਗੱਲ ਹੋਈ, ਉਹ ਤੇ ਉਦੋਂ ਮੋਗੀ। ਹਾਂ ਮੇਲੇ ਦੀ ਗੱਲ ਹੀ ਮਿੱਟੀ ਪਾਓ ਜਨਾਬ, ਐਵੇਂ ਮਿੱਟੀ ਪਾਓ ਸਾਡੇ ਕੀਤੇ ਕਿਰਾਏ ਦੇ? ਓਏ ਉਹ ਗੱਡੀ ਦੱਸ ਜਿਹੜੀ ਇਹਦੇ ਘਰ ਖਲੋਤੀ ਆ, ਕਿੱਦਾਂ ਓਏ ਉਹਦੀ ਵੱਡੀ ਕਾਰ ਜਿਹੜੀ ਆ ਲੈ ਕੇ ਗਿਆ ਸੀ ਅਲਟੋ। ਕਿਹਨੂੰ? ਅਜੇ ਤੇ ਇੱਕੋ ਪੜੇ ਨੇ ਗ੍ਰੈਮਰੇ ਲੱਗੀ ਆ ਵੀਰੋ, ਅਣਖ ਕੁੱਟ ਕੁੱਟ ਕੇ ਜਿਹੜੀ ਦਮੂਸਿਆਂ ਨਾਲ ਭਰੀ ਆ ਉਹ ਅਣਖ। ਹਾਂਜੀ ਹੋਰ ਤੁਸੀਂ ਕੋਈ ਬਿਆਨ ਨੋਟ ਕਰਾਉਣਾ? ਉਹ ਪਰਵਾਹ ਜਿਹੜੀ ਅਲਟੋ ਕਾਰ। ਓਏ ਅਲਟੋ ਕਾਰ ਦੀ ਗੱਲ ਨਹੀਂ ਕੀਤੀ ਤੂੰ? ਆਹੋ ਉਹ ਜਨਾਬ ਅਲਟੋ ਨਹੀਂ ਜੀ, ਮੈਂ ਐਲ ਐਲ ਤੋਂ ਗਿਆ ਸੀ, ਐਲ ਤੋਂ ਉਹ ਲੰਮੀ ਜੀ ਕਾਰ ਨਹੀਂ ਹੁੰਦੀ ਜੀ? ਅੱਛਾ ਅੱਛਾ ਲਿਮੋਜ਼ਿਨ। ਹਾਂ ਉਹੀ ਉਹੀ ਮਰੂਤੀ। ਚੰਗਾ ਜਨਾਬ ਮੈਨੂੰ ਦੋ ਜੀ ਫਿਰ ਛੁੱਟੀਆਂ, ਮੈਂ ਨਿਕਲਾਂ ਲੋ ਲਿਆ, ਮੇਰੇ ਕੰਮ ਬੜੇ ਪਏ ਜੀ ਕਰਨ ਵਾਲੇ। ਤੁਸੀਂ ਨਿਕਲੋ, ਜੇ ਫਿਰ ਕਦੇ ਬਿਆਨ ਨੋਟ ਕਰਨ ਦੀ ਲੋੜ ਪਈ ਤਾਂ ਤੁਹਾਨੂੰ ਥਾਣੇ ਸਦਾਂਗੇ। ਹੈ ਠੀਕ ਹੈ ਜਨਾਬ। ਲਓ ਜਨਾਬ ਆਹ ਤਾਂ ਗੱਲ ਹੀ ਹੋਰ ਨਿਕਲੀ, ਐਵੇਂ ਭਲੇ ਮਾਨਸ ਬੰਦੇ ਨੂੰ ਫਸਾਉਣ ਲੱਗੇ ਸੀ, ਇਹਨਾਂ ਦੇ ਤਾਂ ਮਾਣਾ ਨਹੀਂ ਦਾ ਪਰਚਾ ਚਾਹੀਦਾ ਜਨਾਬ। ਹਾਂ ਜਨਾਬ ਲਿਖੋ ਮੇਰੇ ਵੱਲੋਂ ਦਰਖਾਸ਼ਤ ਤੇ ਕਰੋ ਇਹਨਾਂ ਦੇ ਪਰਚਾ। ਕਿਹੜਾ ਪਰਚਾ? ਸਾਨੂੰ ਤਾਂ ਗਵਾਹ ਨੇ ਕਿਹਾ ਤੁਸੀਂ ਆਏ ਆ। ਵੇਖੋ ਬਈ ਗਵਾਹ ਤੁਹਾਡੇ ਖਿਲਾਫ਼ ਬਿਆਨ ਕੋਈ ਹੋਰ ਹੀ ਦੇ ਗਿਆ, ਮਾਣਾ ਨਹੀਂ ਦਾ ਪਰਚਾ ਤਾਂ ਬਣਦਾ ਵੀ। ਗੁਲਸ਼ਨ ਕਰੋ ਪਰਚੇ ਦੀ ਤਿਆਰੀ। ਕਿਹੜੀ ਮਾਣਾ ਨਹੀਂ ਜਨਾਬ, ਮਾਣਾ ਨਹੀਂ ਤਾਂ ਉਹਦੀ ਹੁੰਦੀ ਜਿਹਦਾ ਕੋਈ ਮਾਣ ਹੋਵੇ।
ਕੰਜਰ ਜਿਹਾ ਬੰਦਾ ਹੈ, ਮੇਰੇ ਨਾਲ ਪਿੰਡ ਜਾ ਕੇ ਵੇਖ ਲਓ, ਇਕੱਲਾ ਇਕੱਲਾ ਘਰ ਖੋਲੋ, ਇਹਦੀ ਢੇਲੇ ਦੀ ਇੱਜ਼ਤ ਨਹੀਂ ਜੇ ਪਿੰਡ 'ਚ। ਵੇਖੋ ਭਾਈ ਸਾਹਿਬ, ਪਿੰਡ ਦੇ ਵਿੱਚ ਇੱਜ਼ਤ ਹੋਵੇ ਨਾ ਹੋਵੇ, ਕਾਨੂੰਨ ਦੀਆਂ ਨਜ਼ਰਾਂ 'ਚ ਸਭ ਦੀ ਇੱਜ਼ਤ ਹੁੰਦੀ ਹੈ, ਇਹਨਾਂ ਦੀ ਵੀ ਹੈਗੀ ਹੈ। ਜਨਾਬ, ਕਾਨੂੰਨ ਨੂੰ ਵੀ ਤਾਂ ਤੁਸੀਂ ਦੱਸਣਾ ਵਾ, ਇੱਥੇ ਲੈ ਛੱਡੋ ਕਿ ਬੰਦਾ ਚਵਲੀ ਆ। ਜਨਾਬ, ਕਦੀ ਚਵਲ ਕਦੀ ਕੰਜਰਾਂ ਦਾ, ਮੈਂ ਪਰਚਾ ਕਰਾ ਕੇ ਹੀ ਜਾਣਾ ਇੱਥੇ ਹੁਣ। ਗੋਪੀ, ਧਰਾਵਾਂ ਤੁਹਾਡੇ 'ਤੇ ਵੱਧਦੀਆਂ ਜਾ ਰਹੀਆਂ, ਅਤੇ ਇਦੋਂ ਪਹਿਲਾਂ ਕਿ ਕੰਮ ਹੋਰ ਖਿਲਰ ਜੇ, ਆਪਾਂ ਗੱਲ ਅੱਗੇ ਨਹੀਂ ਵਧਣ ਦੇਣੀ, ਇੱਥੇ ਮੁਕਾਉਣੀ। ਕਰੋ ਵੀਰ ਜੀ ਹੱਲ ਫਿਰ। ਵੇਖੋ ਭਾਨਾ ਜੀ, ਤੁਸੀਂ ਉਹ ਪਿੰਡ ਦੇ ਮੋਹਤਵਾਰ ਬੰਦੇ, ਅਤੇ ਇੱਧਰ ਇਹ ਆਪਣੇ ਰਿਸ਼ਤੇਦਾਰ, ਆਪਾਂ ਗੱਲ ਪਰਚੇ ਤੱਕ ਨਹੀਂ ਲੈ ਕੇ ਜਾਣੀ, ਇੱਥੇ ਖਤਮ ਕਰਨੀ ਹੈ। ਦੱਸੋ ਕਿਵੇਂ ਕਰੀਏ? ਤੁਹਾਡਾ ਕਹਿਣਾ ਤਾਂ ਆਪਾਂ ਮੋੜ ਨਹੀਂ ਸਕਦੇ, 20,000 ਰੁਪਈਆ ਅਤੇ 20-20 ਪਟੇ ਮਰਾ ਦਿਓ ਇਹਨਾਂ ਦੇ, ਆਪਣਾ ਫੈਸਲਾ ਹੀ ਆ। ਐਂ ਕਹਿੰਦਾ ਪਟੇ ਮਰਾ ਦੇਗਾ ਤੂੰ, ਇਹ ਖਾਲਾ ਜੀ ਦਾ ਵਾੜਾ ਆ। ਦੱਸੋ ਵੀਰ ਜੀ ਇਹਨੂੰ। ਵਾਹ ਭਾਨਾ ਜੀ ਵਾਹ, ਤੁਸੀਂ ਮੁੰਡੇ ਨੂੰ ਮਾਮੂਲੀ ਜੀ ਸਜ਼ਾ ਦੇ ਕੇ ਮਾਫ਼ ਕਰਤਾ ਜੀ, ਕਿਆ ਉੱਚੀ ਸੋਚ ਆ ਤੁਹਾਡੀ, ਮਰੀਦ ਹੋ ਗਿਆ ਮੈਂ ਤੁਹਾਡਾ। ਮਾਮੂਲੀ ਹੈ ਵੀਰ ਜੀ। ਗੋਪੀ, ਤੁਸੀਂ ਇੱਕ ਮਿੰਟ ਮੇਰੇ ਨਾਲ ਗੱਲ ਸੁਣੋ। ਭਾਨਾ ਜੀ ਤੁਸੀਂ ਬੈਠੋ, ਆਇਆ ਮੈਂ। ਗੱਲ ਸੁਣੋ ਮੇਰੀ, ਅੱਜ ਗਵਾਹ ਆਪਣੇ ਵੱਲ ਦਾ ਜੀ, ਜੇ ਕੱਲ੍ਹ ਦਿਹਾੜੇ ਮੁੱਕਰ ਗਿਆ ਨਾ, ਤੁਸੀਂ ਵੱਜੇ ਨਹੀਂ ਜੇ ਛੁੱਟਣਾ, ਫਿਰ ਕਹੋਗੇ ਮੈਂ ਦੱਸਿਆ ਨਹੀਂ। ਅਕਰ ਕੋ 20,000 ਰੁਪਈਆ ਅਤੇ 20-20 ਪਟੇ ਤਾਂ ਕੁਛ ਵੀ ਨਹੀਂ, 2-4 ਪਟਿਆਂ ਦੀ ਪੀੜ ਹੋਣੀ, ਉਹ ਤੂੰ ਮੁੜ ਕੇ ਮਾਸ ਸੌਂ ਜਾਣਾ, ਬਾਕੀਆਂ ਦਾ ਤੁਹਾਨੂੰ ਮਾਸਾ ਪਤਾ ਨਹੀਂ ਜੇ ਲੱਗਣਾ, ਫਿਰ ਭਾਵੇਂ ਅੱਗੇ ਬਹਿ ਕੇ ਰਸ ਖਾਈ ਚੱਲੇ। ਜਨਾਬ, ਰਸ ਵੀ ਖਾਣੇ ਪੈਣੇ? ਰਸ ਨੂੰ ਯਾਰ ਤੂੰ ਬਰਬਾਦ ਫੇਰੀ 'ਚ ਆਇਆ, ਯਾਰੀ ਗੱਲ 'ਚ ਵੀ ਉੱਕਾ ਰਸ ਨਹੀਂ, ਕਿੱਥੋਂ ਲੈ ਕੇ ਆਇਆ ਇਹਨੂੰ? ਵੀਰ ਜੀ ਹੁਣ ਤੁਸੀਂ ਸਾਡੇ ਪੱਟੀ ਮਾਰੋਗੇ? ਨਾ ਮੇਰਾ ਵੀਰ, ਨਾ ਅੱਜ ਇਹ ਗੱਲ ਕਹਿਤੀ, ਮੁੜ ਕੇ ਨਾ ਗੱਲ ਕਹੀ, ਯਾਰ ਆਪਣਾ ਖੂਨ ਦਾ ਰਿਸ਼ਤਾ, ਮਸੇਰ ਹਾਂ ਆਪਾਂ, ਮੇਰੇ ਹੱਥ ਟੁੱਟ ਜਾਣ ਜੇ ਮੈਂ ਤੈਨੂੰ ਪਟੇ ਮਾਰਾਂ ਤਾਂ। ਪਟੇ ਮਾਰਨ ਦਾ ਕੰਮ ਤਾਂ ਗੁਲਸ਼ਨ ਹੋਰਾਂ ਦਾ, ਪਟੇ ਛੋਟੇ ਵੀਰ ਤੁਹਾਡੇ ਉਹੀ ਮਾਰਨਗੇ, ਮੈਂ ਤਾਂ ਮੂੰਹ ਵੀ ਪਾਸੇ ਕਰ ਲੈਣਾ, ਮੇਰੇ ਤੋਂ ਨਹੀਂ ਵੇਖਿਆ ਜਾਣਾ। ਜਨਾਬ, ਤੁਸੀਂ ਸਾਡੇ ਪਟੇ ਮਾਰਨੇ ਮਾਰਨੇ ਆ, ਤੁਸੀਂ ਕਿਤੇ ਸੁੱਖ ਬੈਠੇ ਜੇ ਕਿ ਜੇ ਤੁਸੀਂ ਨਾ ਮਾਰੇ ਤਾਂ ਗੁਨਾਹਗਾਰ ਹੋ ਜਾਓਗੇ, ਪਰ ਔਰਾਂ ਕਿਤੇ ਮਾਰ ਦਿਓ, ਅਸੀਂ ਚੀਕਾਂ ਮਾਰੀ ਜਾਵਾਂਗੇ ਅੰਦਰੋਂ। ਉਹ ਬੱਲੇ ਆ ਤੇਰੇ, ਤੇਰੀਆਂ ਚੀਕਾਂ ਦੇ ਚੱਕਰ 'ਚ ਮੈਂ ਆਪਦੇ ਤਾਰੇ ਪਟਾਲਾਂ, ਚੋਣ ਜਾਬਤਾ ਲੱਗਾ ਹੋਇਆ, ਸਾਨੂੰ ਇਕੱਲੀ ਇਕੱਲੀ ਚੀਜ਼ ਦਾ ਹਿਸਾਬ ਦੇਣਾ ਪੈਂਦਾ। ਪਟਿਆਂ ਦਾ ਵੀ? ਹਾਂ, ਪਟਿਆਂ ਦਾ ਵੀ, ਚੀਕਾਂ ਦਾ ਵੀ, ਸਾਰੀਆਂ ਚੀਜ਼ਾਂ ਦਾ। ਵੀਰ ਜੀ ਨਹੀਂ ਹੁੰਦਾ ਹੁਣ ਤੇਰਾ ਕਿਸੇ ਗੱਲ 'ਤੇ, ਹੁਣ ਤਾਂ ਕਿਤੇ ਧਰਤੀ ਵੇਲ ਲੈ ਜੇ ਨਾ, ਤਾਂ ਫਿਰ ਬਚਾ ਹੀ ਆਪਣਾ। ਏ ਟਾਈਮ ਨਾ ਬਰਬਾਦ ਕਰੋ, ਸਿਆਣੇ ਕਹਿੰਦੇ ਜਿਹਨੇ ਟਾਈਮ ਖੰਜਾਇਆ ਉਹਦੇ ਜਿਹੜਾ ਮੂਰਖ ਕੋਈ ਨਹੀਂ। ਜਨਾਬ, ਸਿਆਣੇ ਵੀ ਕਮਲੀ ਘੋਟ ਗਏ ਆ ਕੇ, ਇਹ 100 ਦਿਨ ਚੋਰ ਦਾ ਅਤੇ 1 ਦਿਨ ਸਾਧ ਦਾ, ਇੱਥੇ ਤਾਂ 100 ਦਿਨ ਚੋਰ ਦਾ ਵਾ, ਫਿਰ ਅਗਲਾ 100 ਦਿਨ ਚੋਰ ਦਾ ਵਾ, ਸਾਧਾਂ ਨੂੰ ਤਾਂ 2-4 ਮਿੰਟ ਹੀ ਮਿਲਦੇ ਆ। ਯਾਰ ਤੁਸੀਂ 2-4 ਮਿੰਟ ਦੇ ਚੱਕਰ 'ਚ ਨਾ ਆਪਦੇ 'ਤੇ ਕੇਸ ਪਵਾ ਲੈਣਾ, ਥੋੜ੍ਹੇ ਬਹੁਤ ਪੈਸਿਆਂ ਦਾ ਜੁਗਾੜ ਕਰੋ ਜਿੰਨੇ ਵੀ ਹੁੰਦੇ ਜੀ। ਮੈਂ SSP ਸਾਹਿਬ ਨੂੰ ਕਹਿ ਕੇ ਨਾ ਕੰਪਿਊਟਰ 'ਤੇ 2-4 ਪਟਿਆਂ ਦੀ ਐਂਟਰੀ ਘੱਟ ਪਵਾ ਦਿਓ, ਪਰ ਖਾਣੇ ਤੁਹਾਨੂੰ ਪੂਰੇ ਪੈਣਗੇ, ਫਿਰ ਕਹੋਗੇ ਦੱਸਿਆ ਨਹੀਂ। ਉਹ ਜਾਂਦਾ ਜੀ, ਜਨਾਬ 2 ਮਿੰਟ ਦਿਓ ਸਾਨੂੰ, ਉਹਦੇ ਨਾਲ ਗੱਲ ਕਰ ਆਈਏ। ਜਾਓ ਯਾਰ, ਇਸੇ 2-4 ਮਿੰਟਾਂ ਦੇ ਚੱਕਰ 'ਚ ਨਾ ਹੁਣ ਤੱਕ ਤੁਹਾਡਾ ਮਾਸ ਵੀ ਸੁੰਨ ਹੋ ਜਾਣਾ ਸੀ, ਜਾਓ ਮਿਲ ਲਓ ਜਾ ਕੇ ਉਹਨੂੰ, ਬਾਹਾਂ ਆਕੜੀਆਂ ਤੁਹਾਡੀਆਂ ਉਹਦੇ ਮਿਲ। ਗੱਲ ਸੁਣ, ਤੂੰ ਚੰਗੀ ਕੀਤੀ ਸਾਡੇ ਨਾਲ ਬੁੱਢ ਬਲੇਟਾ ਜਿਹਾ, ਅਸੀਂ ਤਾਂ ਤੈਨੂੰ ਬੰਦੇ ਬੜਾ ਦਲੇਰ ਸਮਝਦੇ ਹਾਂ, ਤੂੰ ਇੱਕੋ ਪਟੇ ਨਾਲ ਬੁੰਦ ਲੱਗਿਆ, ਇਹੋ ਜਿਹੀ ਮੇਰਾ ਉਤਲੇ ਲੈਵਲ ਦਾ ਜ਼ਮੀਰ ਆ, ਉੱਤੇ ਬੁੱਲੇ ਪੈ ਗਿਆ ਸੀ ਕਿਤੇ ਜਿਹੜਾ ਥੱਲੇ ਹੀ ਨਹੀਂ ਆਇਆ, ਅਸੀਂ ਅਣਖ ਸੁਣੀ ਜੇ ਵਿਖਾਵਾਂਗੇ ਵੀ, ਉਹ ਤੇਰੀ ਕੁੱਟ ਕੁੱਟ ਕੇ ਦਮੂਸਿਆਂ ਨਾਲ ਭਰੀ ਅਣਖ ਅਤੇ ਅੰਜ ਉੱਡੀ ਜਿੱਦਾਂ ਕੰਜੂਸਾ ਘਰੋਂ ਕਾਵੜਦਾ ਵਾ, ਹੈਂ ਕਿੱਥੇ ਗਈ ਤੇਰੀ ਅਣਖ, ਸਾਨੂੰ ਪਸਾ ਕੇ ਤੇ ਆਪ ਚੱਲਿਆ। ਅਤੇ ਮੈਂ ਸੁੱਕਾ ਚੱਲਿਆ ਹਾਂ, ਅਗਲਿਆਂ ਪਹਿਲਾ ਹੀ ਵਾਰ ਮੇਰੀ ਅਣਖ 'ਤੇ ਕੀਤਾ, ਮੋਟਰਸਾਈਕਲ 'ਤੇ ਬਹਿਣ ਜੋਗਾ ਨਹੀਂ ਛੱਡਿਆ, ਮੈਨੂੰ ਪਤਾ ਨਾ ਘਰ ਮੈਂ ਕਿਤਨਾ ਪਹੁੰਚਣਾ, ਫੇਸਬੁੱਕ 'ਤੇ ਲੜਲਾ, ਇੰਸਟਾਗ੍ਰਾਮ 'ਤੇ ਲੜਲਾ, ਮੈਂ ਸਾਰੀ ਦਿਹਾੜੀ ਤੁਹਾਨੂੰ ਵਾਰ ਨਹੀਂ ਆਉਣ ਦੇਣਾ, ਨਹੀਂ ਕਦੀ ਕੁੱਟ ਖਾਧੀ, ਨਹੀਂ ਚੱਲੀ ਗਈ, ਮੈਨੂੰ ਥੋੜ੍ਹਾ ਪਤਾ ਸੀ ਵੀ ਇੰਨਾ ਸਾੜ ਪੈਂਦਾ, ਨਾਲੇ ਗੱਲ ਸੁਣੋ, ਤੂੰ ਤਾਂ ਨਾ ਕਾਨੂੰਨ ਦੀ ਸਾਨੂੰ ਸ਼ਹਿ ਆ, ਕਾਨੂੰਨ ਸਾਡੇ ਵੱਲ ਆ, ਦਾਲ ਆਉਣ ਤੋਂ ਬਾਅਦ ਕਾਨੂੰਨ ਤਾਂ ਐਂ ਬਦਲਿਆ ਜਿੱਦਾਂ ਉਮੀਦਵਾਰ ਨੂੰ ਟਿਕਟ ਨਾ ਮਿਲੇ ਤਾਂ ਪਾਰਟੀ ਬਦਲ ਦਿੰਦਾ, ਉਹ ਤੁਸੀਂ ਗਵਾਵਾਂ ਦੇ ਥਾਣੇ 'ਚ ਪਟੇ ਮਰਵਾਉਣ ਡੇ ਜੇ ਤੁਹਾਡੇ ਨਾਲ ਮੈਂ ਕੋਰਟਾਂ ਕਚਹਿਰੀਆਂ ਚੱਲ ਜਾਂਦਾ, ਤੁਸੀਂ ਤਾਂ ਮੈਨੂੰ ਫਾਈਲ ਵੱਧ ਨਹੀਂ, ਜਾਂ ਤੁਰਦੇ ਉੱਥੋਂ, ਦਿਨਾਂ 'ਤੇ ਪਾ ਕੇ ਰਸਤਾ ਜੇ ਚਵਲ ਜੇ।